सत श्री अकाल जी। स्वागत है तुहाडा अपना चुल्हा चैनल ते। सब तो पहला सारिਆਂ ਨੂੰ आज़ादी दिवस ਦੀਆਂ बहुत बहुत मुबारकां। फ्रेंड्स, अज आपां आज़ादी दिवस ते बहुत ही झटपट तैयार होने वाली रेसिपी तैयार करांगे, स्वीट ब्रेड। सारे जहां से अच्छा हिंदुस्तान हमारा हमारा, सारे जहां से अच्छा हिंदुस्तान हमारा। ਇਹਦੇ ਲਈ ਵਾਈਟ ਬ੍ਰੈਡ ਲਈ ਆ ਤੇ ਗਲਾਸ ਦੇ ਨਾਲ ਆਪਾਂ ਇਹਨੂੰ ਵਿਚਾ ਲਓ ਸਰਕਲ 'ਚ ਕੱਢ ਲਵਾਂਗੇ ਇਹਦੇ। ਹੁਣ ਇੱਕ ਡੋਂਗੇ 'ਚ ਥੋੜੀ ਜਿਹੀ ਮਲਾਈ ਪਾਈ ਆ, 2-3 ਚਮਚ ਸ਼ੂਗਰ ਪਾਊਡਰ ਤੇ ਥੋੜਾ ਜਿਹਾ ਡਰਾਈ ਫਰੂਟ ਪਾਇਆ। ਆਪਣੇ ਘਰਾਂ 'ਚ ਹੁੰਦਾ ਹੀ ਆ, ਕੋਈ ਵੀ ਡਰਾਈ ਫਰੂਟ ਤੁਸੀਂ ਪੀਸ ਕੇ ਪਾ ਸਕਦੇ ਹੋ। ਦੋ 3 ਚਮਚ ਕੰਡੈਂਸ ਮਿਲਕ ਦੇ ਪਾਵਾਂਗੇ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। लॉकडाउन दौरान बच्चे घर होने करके वारी वारी खाण ਨੂੰ ਮੰਗਦੇ ਆ। ਇਹ ਰੈਸਪੀ ਆਪਾਂ ਬਹੁਤ ਹੀ ਥੋੜੇ ਟਾਈਮ 'ਚ ਤਿਆਰ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਦੇ ਸਕਦੇ ਹਾਂ। ਹੁਣ ਆਪਾਂ ਜਿਹੜੇ ਪੀਸਸ ਬਣਾਏ ਸੀ ਬ੍ਰੈਡ ਦੇ ਉਹਨਾਂ ਤੇ ਇਹ ਮਟੀਰੀਅਲ ਲਾਵਾਂਗੇ ਮਲਾਈ ਵਾਲਾ। ਉੱਪਰ ਇੱਕ ਪੀਸ ਰੱਖ ਕੇ ਪ੍ਰੈਸ ਕਰਾਂਗੇ ਤੇ ਨਾਰੀਅਲ ਦੇ ਬੂਰੇ 'ਚ ਲੇਪ ਕਰਕੇ ਇਹਨਾਂ ਨੂੰ ਰੱਖ ਦਿਆਂਗੇ। ਨਾ ਕੋਈ ਗੈਸ ਨਾ ਚੁੱਲ੍ਹਾ ਕੁਛ ਬਾਲਣ ਦੀ ਲੋੜ ਨਹੀਂ। ਬਹੁਤ ਵਧੀਆ ਤੇ ਟੇਸਟੀ ਇਹ ਰੈਸਪੀ ਆ। ਤਿੰਨ ਪੀਸਸ ਇਹ ਵਾਈਟ ਮਲਾਈ ਵਾਲੇ ਤਿਆਰ ਕਰਾਂਗੇ। ਅੱਜ ਆਪਾਂ ਇਹ ਤਿਰੰਗੇ ਦੀ ਸਪੈਸ਼ਲ ਰੈਸਪੀ ਬਣਾ ਰਹੇ ਹਾਂ। ਇਹਦੇ ਲਈ ਮੈਂ ਬਟਰ ਸਕੌਚ ਸਿਰਪ ਪਾ ਲਿਆ ਸੀਗਾ, ਥੋੜਾ ਜਿਹਾ ਵਿੱਚ ਕਲਰ ਫੂਡ ਪਾਇਆ ਔਰੇਂਜ। ਇਹਦੇ ਨਾਲ ਲੇਪ ਕਰਕੇ ਇਹਦੇ 'ਚ ਡਿਪ ਕਰਕੇ ਬਾਅਦ 'ਚ ਨਾਰੀਅਲ ਨਾਲ ਲੇਪ ਕਰਕੇ 3 ਪੀਸਸ ਔਰੇਂਜ ਦੇ ਤਿਆਰ ਕਰ ਲਵਾਂਗੇ।
ਨੀਚੇ ਜਾ ਕੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇਖ ਸਕੋ। जी 10 पीस ऑरेंज ते तैयार हो गए। हम अपना ग्रीन 10 पीसेस तैयार करांगे। ਇਹਦੇ ਲਈ ਮੈਂ ਬਰਮੀ ਸ਼ਰਬਤ ਡੋਂਗੇ ਵਿੱਚ ਪਾਇਆ। ਹੁਣ ਇਹਦੇ ਵਿੱਚ ਆਪਾਂ ਬ੍ਰੈਡ ਡਿਪ ਕਰਾਂਗੇ। ਨਾਰੀਅਲ ਦੇ ਬਰਾਦੇ ਵਿੱਚ ਲੇਪ ਕਰਕੇ 3 ਪੀਸਸ ਗ੍ਰੀਨ ਦੇ ਤਿਆਰ ਕਰ ਲਵਾਂਗੇ। जी 3 पीस तैयार हो गए। ਹੁਣ ਫਰੈਂਡਸ ਤੁਸੀਂ ਵੀ ਬਣਾ ਕੇ ਖਾਇਓ, ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ। ਥੈਂਕਸ।